ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਦੁਬਈ ਦਾ ਨਾਈਟ ਵਿਊ ਤੇ ਕਿੰਨਾ ਘੈਂਟ ਹੈ ਨਾਈਟ ਬੁਰਜ ਵਿਊ। ਖਲੀਫਾ ਦੇਖ ਸਕਦੇ ਹੋ ਤੁਸੀਂ ਸਾਹਮਣੇ। ਘੈਂਟ ਵਿਊ ਪੂਰਾ ਐਂਡ ਗੱਲਬਾਤ। ਐਨ ਜੀ ਐਨ ਪੂਰੀ ਉੱਚੀ, ਸਭ ਨਾਲ ਉੱਚੀ ਆ। ਇਹ ਉਹਦੀ ਕੋਈ ਬਿਲਡਿੰਗ ਦੇ ਬਰਾਬਰ ਕੋਈ ਕਿੰਨੇ ਮੰਜ਼ਿਲ ਕਹਿੰਦੇ ਆ? 165 ਮੰਜ਼ਿਲ ਆ ਨਾ ਸ਼ਾਇਦ। 165 ਹਾਂ, ਮੰਜ਼ਿਲ 165 ਮੰਜ਼ਿਲ ਆ ਜੀ ਬੁਰਜ ਖਲੀਫਾ। ਤੇ ਬਾਕੀ ਰੋਡ ਦੇਖ ਸਕਦੇ ਹੋ ਦੁਬਈ ਦਾ ਤੁਸੀਂ, 6 ਲੇਨ ਰੋਡ ਆ। ਤੇ ਰੂਲ ਵੀ ਬਹੁਤ ਇਹਨਾਂ ਨੇ ਘੈਂਟ ਬਣਾਏ ਆ ਵੀ ਕੋਈ ਵੀ ਉਹ ਗੱਡੀਆਂ, ਛੋਟੀਆਂ ਗੱਡੀਆਂ ਦੀ ਲਾਈਨ 'ਚ ਛੋਟੀਆਂ ਗੱਡੀਆਂ ਰਹਿਣਗੀਆਂ ਤੇ ਟਰੱਕ ਵਾਲੀ ਲਾਈਨ 'ਚ ਟਰੱਕ ਹੀ ਚੱਲਣਗੇ। ਪਰ ਕੋਈ ਕਈ ਐਂ ਕਰਦੇ ਨੇ, ਕਈ ਟਰੱਕਾਂ ਵਾਲੀ ਲਾਈਨ 'ਚ ਗੱਡੀਆਂ ਲੈ ਆਉਂਦੇ। ਇਹ ਮਾੜੀ ਗੱਲ ਹੈ। ਉਹ ਫੈਨ ਫਿਰ ਸਾਡੇ ਵਰਗੇ ਨੂੰ ਪਵਾ ਦਿੰਦੇ ਉਹ ਫਿਰ ਜੱਟ ਹੁੰਦੇ ਆ ਨੀ ਕੁੜੇ, ਜੱਟ ਹੁੰਦੇ ਆ। ਨਜ਼ਾਰੇ ਲੱਗੇ ਨੇ। ਆਪਾਂ ਤਾਂ ਜਿਹੜੇ ਮਰਜ਼ੀ ਲਾਈਨ 'ਚ ਵਾੜ ਦਿੰਦੇ ਆ। ਇੰਡੀਆ ਕਿਸੇ 'ਚ ਦਾ ਜਿਹੜੀ ਡਰ ਮਰਜ਼ੀ ਨਹੀਂ, ਇੰਡੀਆ ਭਾਵੇਂ ਜਿਹੜੀ ਪੈ ਜਾਏ ਮਰਜ਼ੀ ਲੈਣ। ਫਾਈਨ ਜਿੰਨਾ ਮਰਜ਼ੀ, ਪਰ ਆਪਣੇ ਤਾਂ ਇੱਦਾਂ ਹੀ ਕਰਦੇ ਆ। ਚਲੋ ਬਾਕੀ ਬਿਲਡਿੰਗਾਂ ਦੇਖ ਸਕਦੇ ਹੋ ਤੁਸੀਂ ਇੱਥੋਂ ਦੀਆਂ। ਮੈਂ ਨਾ ਐਂਡ ਵਿਊ ਪੂਰਾ ਘੈਂਟ ਵਿਊ ਦੇਖ ਸਕਦੇ ਹੋ ਤੁਸੀਂ, ਦੇਖ ਲਓ। ਮੈਂ ਨਾ ਜਗਮਗ ਹੁੰਦੀ ਹੈ ਰਾਤ ਨੂੰ ਪੂਰੀ ਫੁੱਲ ਇੱਥੇ, ਰੰਗ ਬਰੰਗੀਆਂ ਬਿਲਡਿੰਗਾਂ। ਠਾਠਾਂ ਮਾਰਦੀਆਂ ਗੱਡੀਆਂ। ਗੱਡੀ ਵੀ ਕੋਈ ਛੋਟੀ ਨਹੀਂ ਲੱਗਦੀ ਹੈ ਨਾ, ਨਾ ਨਾ ਤਗੜੀਆਂ ਵੱਡੀਆਂ ਤਗੜੀਆਂ ਗੱਡੀਆਂ ਲਈ ਫਿਰਦੇ ਲੋਕ। ਮੋਟਰਸਾਈਕਲ ਤਾਂ ਦੇਖਣ ਨੂੰ ਨਹੀਂ ਮਿਲਦਾ ਇੱਥੇ। ਇੱਥੇ ਗੱਡੀਆਂ ਹੀ। ਮੋਟਰਸਾਈਕਲ ਦਾ ਨਾਮੋ ਨਿਸ਼ਾਨ ਹੀ ਨਹੀਂ ਦਿਖਦਾ। ਸਹੀ ਗੱਲ ਆ। ਗੱਡੀਆਂ ਵੀ ਟੌਪ ਟੌਪ ਦੀਆਂ ਹੀ ਆ। ਬਿਲਡਿੰਗਾਂ ਵੇਖ ਲਓ, ਬਿਲਡਿੰਗਾਂ ਕਿਹੜੀਆਂ ਘੱਟ ਆ। ਅੱਜ ਤੱਕ ਬਿਲਡਿੰਗਾਂ ਉਹਦੇ ਦਿਨੇ ਦਿਖਾਵਾਂਗੇ ਤੁਹਾਨੂੰ ਕੋਈ ਚੱਕਰ।